4821 is an increase, about a 32% increase. So as a raw number, that's certainly the biggest single increase, but that only tells part of the story. ਮੈਟਰੋ ਵੈਨਕੂਵਰ ਦੀਆਂ 11 ਕਮਿਊਨਿਟੀ ਵਿੱਚ ਬੀਤੇ 7 ਅਤੇ 8 ਮਾਰਚ ਨੂੰ ਸ਼ੈਲਟਰ ਹੋਮਸ ਅਤੇ ਸੜਕਾਂ ਤੇ ਮੌਜੂਦ ਬੇਘਰੇ ਲੋਕਾਂ ਦੀ ਗਿਣਤੀ ਕੀਤੀ ਗਈ ਹੈ, ਜਿਸ ਵਿੱਚ ਸਾਹਮਣੇ ਆਇਆ ਹੈ ਕਿ 2020 ਦੇ ਮੁਕਾਬਲਤਨ ਇੱਥੇ 32% ਬੇਘਰੇ ਲੋਕਾਂ ਵਿੱਚ ਵਾਧਾ ਹੋਇਆ ਹੈ। ਭਾਵ ਕਿ 4821 ਬੇਘਰੇ ਲੋਕਾਂ ਵਿੱਚੋਂ 2420 ਇਸ ਵੇਲੇ ਵੈਨਕੂਵਰ ਅਤੇ 1060 ਲੋਕ ਸਰੀ ਵਿੱਚ ਬੇਘਰੇ ਹਨ ਅਤੇ ਬਾਕੀ ਹੋਰ ਸ਼ਹਿਰਾਂ ਵਿੱਚ। There's also some important data within that count about who's new to homelessness. How long have people been homeless is another measure we track in a different way, and how much of it is reoccurring. When you look at people who have been on the streets for more than a year, you know that there's a lot of systemic long-term homelessness. Well, our numbers have climbed from the last count, which took place in 2019, by 63%. So that's pretty outrageous. ਪਹਿਲੀ ਵਾਰ ਹੋਇਆ ਹੈ ਕਿ ਇਸ ਵਿੱਚ ਰੰਗਦਾਰ ਲੋਕਾਂ ਦੇ ਅੰਕੜੇ ਵੀ ਸ਼ਾਮਲ ਕੀਤੇ ਗਏ ਹਨ, ਜਿਸ ਦੇ ਹੈਰਾਨੀਜਨਕ ਤੱਥ ਸਾਹਮਣੇ ਆਏ ਹਨ ਕਿ ਇੱਥੇ 3% ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕ ਵੀ ਹੁਣ ਬੇਘਰੇ ਹਨ ਅਤੇ ਇਹ ਸਿਰਫ 2 ਦਿਨ ਦਾ ਹੀ ਡਾਟਾ ਹੈ, ਜਦਕਿ ਮਾਹਰ ਸਮਝਦੇ ਹਨ ਕਿ ਅਸਲ ਨੰਬਰ ਇਸ ਤੋਂ ਕਿਤੇ ਵੱਧ ਹੋ ਸਕਦਾ ਹੈ। ਇਨਗੇਜਡ ਕਮਿਊਨਿਟੀ ਤੋਂ ਅਵਕਾਰ ਤਾਤਲੇ ਇਸ ਗਿਣਤੀ ਦਾ ਹਿੱਸਾ ਸਨ, ਜਿਨ੍ਹਾਂ ਅਨੁਸਾਰ ਭਾਈਚਾਰੇ ਦੇ ਬੇਘਰੇ ਲੋਕ ਇੱਥੇ ਕੋਈ ਨਵੇਂ ਨਹੀਂ ਬਲਕਿ ਚਿਰਾਂ ਤੋਂ ਇੱਥੇ ਰਹਿ ਰਹੇ ਅਤੇ ਜ਼ਿਆਦਾਤਰ ਮਰਦ ਹਨ। In terms of folks from the South Asian community, so overall in Metro-Vancouver, 3% of people who were counted on count day in March identified as being South Asian. And of that was 60 people. And we know that the count is just a snapshot. It's one day. It doesn't count everybody. And so usually we take that number, the 60 people, and we multiply it by 3 or 4, which gives you a more accurate number of how many people are actually homeless. Sadly, ਜਿਹੜੇ statistics ਜਿਹੜੇ ਅਸੀਂ ਜਾਣਦੇ ਹਾਂ ਸੰਸਥਾ ਆਰਗੇਨਾਈਜੇਸ਼ਨ, ਜਿਹੜੇ majority ਲੋਕ ਨੇ ਜਿਹੜੇ ਕਾਊਂਟ ਹੋਏ ਨੇ ਇਹਦੇ ਵਿੱਚ, ਉਹਨਾਂ ਨੂੰ multiple years ਹੋ ਗਏ ਨੇ ਇੱਥੇ ਕੈਨੇਡਾ ਆਏ ਨੂੰ, ਮਤਲਬ ਵੀ 15 ਸਾਲ ਤੋਂ ਜ਼ਿਆਦਾ ਹੋਏ ਨੇ ਤੇ ਉਮਰ ਵੀ ਕਈ ਵਾਰੀ 50 ਤੋਂ ਜ਼ਿਆਦਾ ਨੇ। ਆਮ ਰੇਂਜ ਉਹਨਾਂ ਦੀ ਹੈਗੀ ਹੈ 35 to 65 ਜਿਹੜੇ ਅਸੀਂ ਦੇਖੇ ਸੀ ਆਮ ਜਿਹੜੇ ਨੇ ਮੇਲ, ਤੇ ਇਹੀ ਸਟੈਟਿਸਟਿਕਸ ਨੇ ਉਹਨਾਂ ਦੇ। ਤੇ ਜ਼ਰੂਰ ਸਬਸਟੈਂਸ ਯੂਜ਼, ਮੈਂਟਲ ਹੈਲਥ ਚੈਲੰਜਸ ਵੀ ਇਨਵੋਲਵ ਨੇ ਤੇ ਸਾਰਿਆਂ ਨੂੰ ਕੋਈ ਸ਼ੈਲਟਰ ਥਾਂ ਨਹੀਂ ਹੁੰਦਾ। ਸੋ ਇਹ ਬਹੁਤ ਵੱਡੀ ਗੱਲ ਹੈ ਵੀ ਜਿਹੜੇ ਅਸੀਂ ਕਾਊਂਟ ਕੀਤੇ ਸੀ, ਅੱਧੇ ਜਿਹੜੇ ਅਸੀਂ ਕਾਊਂਟ ਕੀਤੇ ਸੀ ਸਾਊਥ ਏਸ਼ੀਅਨ, ਹਾਫ ਉਹਨਾਂ ਕੋਲ ਕੋਈ ਘਰ ਨਹੀਂ ਸੀ, ਨਾ ਕੋਈ ਸ਼ੈਲਟਰ ਸੀ, ਕੋਈ ਥਾਂ ਨਹੀਂ ਸੀ ਉਹਨਾਂ ਕੋਲ ਜਾਣ ਨੂੰ, ਸੜਕਾਂ ਤੇ ਹੀ ਹੁੰਦੇ ਸੀਗੇ। ਇਹਨਾਂ ਬੇਘਰੇ ਲੋਕਾਂ ਦੇ ਇਹਨਾਂ ਹਾਲਾਤ ਪਿੱਛੇ ਕਈ ਕਾਰਨ ਦੱਸੇ ਜਾ ਰਹੇ ਹਨ, ਜਿਸ ਵਿੱਚ ਸਭ ਤੋਂ ਵੱਡਾ ਵਧੀ ਹੋਈ ਮਹਿੰਗਾਈ ਕਾਰਨ ਸਿਰ ਤੇ ਛੱਤ ਅਫੋਰਡ ਨਾ ਹੋਣਾ, ਨਸ਼ੇ ਦੀ ਲੱਤ ਅਤੇ ਮਾਨਸਿਕ ਤਣਾਅ ਮੁੱਖ ਹਨ, ਜਿਸ ਕਰਕੇ ਅਜਿਹੇ ਲੋਕਾਂ ਨੂੰ ਸੇਵਾਵਾਂ ਦੇ ਰਹੇ ਲੋਕ ਵੀ ਸਮਝਦੇ ਹਨ ਕਿ ਰੰਗ, ਨਸਲ ਅਤੇ ਕਲਚਰ ਦੇ ਆਧਾਰ ਤੇ ਸ਼ੈਲਟਰ ਹੋਮ ਅਜਿਹੇ ਲੋਕਾਂ ਲਈ ਸਭ ਤੋਂ ਵੱਡੀ ਮੌਜੂਦਾ ਲੋੜ ਹੈ। Or there's a family breakup, or we're seeing more and more seniors whose spouse passes away, and all of a sudden at the age of 80 or 83, for the first time ever, they're faced with becoming homeless because they can't afford rent that 2 incomes provided previously. What's wrong about talking about modular housing? What's wrong about talking about having RV parks again, where people who choose that lifestyle can live in dignity? What's wrong with talking about the tiny home projects that are all over the place, but we don't have any in Surrey because of political will or lack thereof? ਵੀ ਸ਼ੈਲਟਰ ਦੀ ਜ਼ਰੂਰਤ ਹੈ, ਹਰੇਕ ਕਮਿਊਨਿਟੀ ਲਈ ਬਹੁਤ ਜ਼ਿਆਦਾ ਲੋੜ ਹੈ। ਹਾਊਸਿੰਗ ਕ੍ਰਾਈਸਿਸ ਇਹ ਨਹੀਂ ਵੀ ਆ ਰਿਹਾ, ਉਹ ਆ ਚੁੱਕਿਆ ਤੇ ਉਹਦਾ ਅਸਰ ਹੋ ਰਿਹਾ ਸੜਕਾਂ ਤੇ। ਜਿਹੜਾ ਆਪਾਂ ਦੇਖਦੇ ਹਾਂ ਵੀ ਲੋਕ ਤੁਹਾਨੂੰ ਸਰਵਿਸਿਜ਼ ਤੋਂ ਐਕਚੁਅਲੀ ਥਾਵਾਂ ਤੇ ਨਹੀਂ ਰੈਂਡਰ ਕਰਦੇ, ਤੁਸੀਂ ਸੜਕਾਂ ਤੇ ਜਾ ਕੇ ਲੋਕਾਂ ਨੂੰ ਸੇਵਾ ਕਰ ਰਹੇ ਹੋ। ਸੋ ਇਹਦਾ ਨੁਕਸਾਨ ਹਾਊਸਿੰਗ ਕ੍ਰਾਈਸਿਸ ਦਾ ਬਹੁਤ ਵੱਡਾ ਤੇ ਬਹੁਤ ਵੱਡਾ ਮਸਲਾ, ਤੇ ਇਹਦੇ 'ਚ ਸ਼ੈਲਟਰ ਦੀ ਵੀ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਊਗਾ ਤੇ ਮੇਕ ਸ਼ੋਰ ਕਰਨਾ ਵੀ ਉਹ ਸ਼ੈਲਟਰ ਹਰੇਕ ਕਮਿਊਨਿਟੀ ਲਈ ਓਪਨ ਹੋਵੇ, ਐਕਸੈਸਿਬਲ ਹੋਵੇ, ਬੈਰੀਅਰ ਫ੍ਰੀ ਹੋਵੇ। ਮਾਹਰਾਂ ਅਨੁਸਾਰ ਅੰਕੜੇ ਸਾਂਝੇ ਕਰਨ ਦਾ ਮਤਲਬ ਇਹ ਹੈ ਕਿ ਸਮੱਸਿਆ ਕਿੱਥੇ ਅਤੇ ਕਿਉਂ ਵੱਧ ਰਹੀ ਹੈ, ਜਿਸ ਨੂੰ ਬਾਅਦ ਵਿੱਚ ਖਤਮ ਕਰਨ ਲਈ ਹੱਲ ਲੱਭਣ ਤੋਂ ਪਹਿਲਾਂ ਇਸ ਦੀ ਵਜ੍ਹਾ ਨਾਲ ਨਜਿੱਠਣਾ ਬਹੁਤ ਜ਼ਰੂਰੀ ਹੈ। ਪ੍ਰਭਜੀਤ ਕਾਲੋਂ, ਓਮਨੀ ਨਿਊਜ਼, ਸਰੀ।